ਦਵਾਈ ਲੈਣ ਜਾ ਰਹੇ ਸੀ ਗੱਡੀ ਤੇ ਤੇ ਮੈਂ ਲੰਮੀ ਲਾਈਨ ਵੇਖ ਕੇ ਰੁਕਿਆ ਤੇ ਮੈਂ ਵੀ ਇੱਥੇ ਮੂਵੀ ਬਣਾ ਰਹੇ ਪੱਤਰਕਾਰ ਵੀ ਖੜੇ ਮੈਂ ਵੇਖਿਆ ਵੀ ਇੱਥੇ ਦੇਖੀਏ ਪੁੱਛੀਏ ਮੈਂ ਵੀ ਜਾਣਨਾ ਚਾਹੁੰਦਾ ਹਾਂ ਵੀ ਸਾਡੇ ਸੰਘਰਸ਼ ਦੇ ਵਿੱਚ ਕਰੋੜਾਂ ਰੁਪਈਆਂ ਦਾ ਲੰਗਰ ਲਾਇਆ ਵੀਰ ਬਾਹਰਲੇ ਵੀਰਾਂ ਨੇ ਦਾਨ ਭੇਜਿਆ ਇੱਕ ਟਰਾਲੀ ਤੇ 20,000 ਰੁਪਈਏ ਦਾ ਤੇਲ ਲੱਗਦਾ ਹੈ ਹਜ਼ਾਰਾਂ ਟਰਾਲੀਆਂ ਅਸੀਂ ਦਿੱਲੀ ਲੈ ਕੇ ਜਾਂਦੇ ਰਹੇ 600 ਤੋਂ 700 ਅਸੀਂ ਆਪਣੇ ਭਰਾ ਬਜ਼ੁਰਗ ਸ਼ਹੀਦ ਕਰਾ ਲਏ ਇਹ ਉਹਨਾਂ ਦੀ ਪ੍ਰਾਪਤੀ ਹੈ ਜਾਂ ਸਾਨੂੰ ਸਰਕਾਰਾਂ ਮਜਬੂਰ ਕਰ ਰਹੀਆਂ ਹੈ ਕਿਸਾਨਾਂ ਤੋਂ ਹੱਕ ਜਾਣਨਾ ਵੀ ਫਰਜ਼ ਸਾਡਾ ਬਣਦਾ ਜਾਂ ਸਾਡੀ ਕਹਿੰਦੇ ਜਵਾਬ ਦੇ ਦਿਓ ਵੀਰੇ ਤੁਸੀਂ ਦੱਸੋ ਵੀ ਕਿੱਥੇ ਜਾਊਗਾ ਹਰੇਕ ਜੇ ਇਹਨਾਂ ਨੇ ਕੰਮ ਚੰਗੇ ਕੀਤੇ ਤਾਂ ਜ਼ਿਮੀਂਦਾਰ ਇੱਥੇ ਆਉਂਦੇ ਆ ਨਹੀਂ ਆ ਤੁਸੀਂ ਇੱਕ ਟਰਾਲੀ ਤੇ ਜਾ ਕੇ ਦੇਖਿਓ ਜਿੰਨੀ ਟਰਾਲੀ 'ਚ ਕਣਕ ਆਈ ਉਨੀ ਤੁਹਾਨੂੰ ਤੋਲ ਕੇ ਅਮਾਊਂਟ ਮਿਲ ਜਾਣੀ ਆ ਇਹੀ ਟਰਾਲੀ ਤੁਸੀਂ ਮੋਗੇ ਲੈ ਜਾਓ ਕਹਿੰਦੇ ਚੰਗੇ ਕੰਮ ਕੀਤੇ ਕਹਿੰਦੇ ਇਹਨਾਂ ਨੇ ਤਾਂ ਆਏ ਇੱਥੇ ਕਹਿੰਦੇ ਪ੍ਰਬੰਧ ਬਹੁਤ ਵਧੀਆ ਮੰਡੀਆਂ 'ਚ ਪ੍ਰਬੰਧ ਨਹੀਂ ਫਿਰ 600-700 ਜਿਹੜਾ ਸ਼ਹੀਦ ਹੋਇਆ ਉਹਨਾਂ ਦੇ ਪਰਿਵਾਰਾਂ ਨੂੰ ਪੁੱਛਿਆ ਜਾਵੇ ਜੇ ਉਹਨਾਂ ਬਾਰੇ ਨੌਲੇਜ ਲਈ ਜਾਏ ਮੰਡੀਆਂ ਠੀਕ ਹੈ ਮੋਗੇ ਦੀ ਸ਼ਹਿਰ ਦੀ ਵੱਡੀ ਮੰਡੀ ਹੈ ਕਿਸੇ 'ਚ ਚੋਰੀ ਦੀ ਚੋਰ ਬਜ਼ਾਰੀ ਹੁੰਦੀ ਹੈ ਬੱਚੇ ਆਉਂਦੇ ਝੋਲੀਆਂ ਦੀ ਇਹ ਗੱਲ ਕਰਦੇ ਸੀ ਝੋਲੀਆਂ ਚੋਰੀ ਕਰ ਲੈਂਦੇ ਆ ਵੀ ਪਿੰਡਾਂ ਦੇ ਵਿੱਚ ਹੁਣ ਤਾਂ ਬੜੀਆਂ ਮੰਡੀਆਂ ਬੜੀ ਜਿੱਥੇ ਵੇਚੀ ਹੈ ਫਸਲ ਅਸੀਂ ਫਿਰੋਜ਼ਪੁਰ ਤੁਸੀਂ ਫਿਰੋਜ਼ਪੁਰ ਕਿਹੜਾ ਪਿੰਡ ਆ ਗੁਲਾਮੀ ਵਾਲਾ ਪਿੰਡ ਹੈ ਮੱਲਾਂ ਵਾਲੇ ਕੋਲੇ ਮਲਕੀਤ ਸਿੰਘ ਮੇਰਾ ਨਾਂ ਹੈ ਤੁਸੀਂ ਫਿਰੋਜ਼ਪੁਰ ਵੇਚੀ ਹੈ ਫਸਲ ਕੋਸ਼ਿਸ਼ ਸਾਡੇ ਪਿੰਡ ਦੇ ਵਿੱਚ ਨਿੱਜੀ ਤੌਰ ਤੇ ਅਸੀਂ ਕਤਲ ਕਰ ਦਈਏ ਤੇ 2-2, 3-3 ਪੀੜ੍ਹੀਆਂ ਨਹੀਂ ਅਸੀਂ ਵਰਤਦੇ ਪਰ ਇੱਥੇ ਤੇ 600 ਸ਼ਹੀਦ ਕਰਾ ਲਿਆ ਸਾਨੂੰ ਬਾਈ ਮੇਰੀ ਗੱਲ ਸੁਣੋ ਵੀਰੇ ਮੈਂ ਇੱਥੇ ਆਇਆ 6 ਵਜੇ ਤੜਕੇ ਹਾਂ ਤੇ ਬਾਪੂ ਮੇਰਾ 4 ਵਜੇ ਦਾ ਗਿਆ ਮੈਂ 12 ਵਜੇ ਦਿਨ ਵਾਪਸ ਉੱਠ ਜਾਣਾ ਤੇ ਬਾਪੂ ਨੇ ਮੇਰੇ ਨੇ 6 ਵਜੇ ਆਉਣਾ 3 ਟਰਾਲੀਆਂ ਹੀ ਉਹ ਲੈ ਗਿਆ 3 ਹੀ ਮੈਂ ਲੈ ਕੇ ਹੁਣ ਇਹ ਜਿਹੜੀ ਅਗਲੀ ਫਸਲ ਸਾਂਭਣੀ ਆ ਜੇ ਮੈਂ ਸਾਰੀ ਦਿਹਾੜੀ ਇੱਥੇ ਖਰਾਬ ਕਰੂੰ ਤੇ ਉਹ ਕੌਣ ਸਾਂਭੂ ਮੈਂ ਨਾ ਮੈਂ ਇਹਨਾਂ ਦੇ ਵਿਰੋਧ 'ਚ ਤੇ ਨਾ ਇਹਨਾਂ ਦੇ ਵਿਰੋਧ 'ਚ ਪਰ ਜਿਨ੍ਹਾਂ ਨੇ ਕੋਈ ਚੰਗੀ ਚੀਜ਼ ਕੀਤੀ ਆ ਜ਼ਿਮੀਂਦਾਰਾਂ ਲਈ ਮੰਨਦੇ ਆ ਆਪਣੇ ਸ਼ਹੀਦ ਹੋਏ ਆ ਪਰ ਇਹ ਕੰਮ ਸਰਕਾਰਾਂ ਕਰ ਸਕਦੀਆਂ ਨਾ ਕਹਿੰਦੇ ਇੱਕ ਕਤਲ ਹੋ ਜੇ ਕਹਿੰਦੇ ਪੀੜ੍ਹੀਆਂ ਤੱਕ ਨਹੀਂ ਵਰਤਦੇ ਕਹਿੰਦੇ ਆਪਾਂ ਤਾਂ 700 ਮਰਾ ਲਿਆ ਮੰਨ ਕੇ ਚੱਲੋ ਜੀ ਇਹ ਸਰ ਨੂੰ ਵੀ ਪਤਾ ਹੀ ਹੋਊਗਾ ਜਦੋਂ ਉੱਥੇ ਲੋੜ ਸੀ ਉੱਥੇ ਵੀ ਗਏ ਆ ਜੀ ਪਰ ਹੁਣ ਦੱਸੋ ਤਾਂ ਸਹੀ ਜਾਈਏ ਕਿੱਥੇ ਉਹ ਝੰਡਾ ਲੱਗਿਆ ਨੌਜਵਾਨ ਕਿਸਾਨ ਏਕਤਾ ਨੌਜਵਾਨ ਕਿਸਾਨ ਏਕਤਾ ਝੰਡਾ ਲੱਗਿਆ ਸੰਤਾਂ ਦੀ ਫੋਟੋ ਲੱਗੀ ਆ ਸੰਤਾਂ ਦੀ ਫੋਟੋ ਲੱਗੀ ਆ ਬਾਈ ਨੂੰ ਪੁੱਛਦੇ ਆ ਗੱਲਬਾਤ ਕਰਦੇ ਆ ਬਾਈ ਫੋਟੋ ਲੱਗੀ ਸੰਤਾਂ ਦੀ ਜਿਹੜੇ ਅਡਾਨੀਆਂ ਦਾ ਵਿਰੋਧ ਕੀਤਾ ਸੀ ਅੱਜ ਉਹਨਾਂ ਦੇ ਸੈਲੋ 'ਚ ਕਹਿੰਦੇ ਕਣਕ ਵੇਚਣ ਜਾ ਰਹੇ ਵੀਰ ਅਸੀਂ ਕਿਸਾਨਾਂ ਦੇ ਉਦਣ ਸੱਟ ਵੱਜੀ ਸੀਗੀ ਮੇਰੇ ਤੇ ਇੱਥੇ ਕਿਸਾਨ ਇਹਨਾਂ ਦਾ ਧਰਨਾ ਲਾਇਆ ਸੀਗਾ ਤੇ ਇਹਨਾਂ ਨੇ ਸਾਨੂੰ ਲੰਘਣ ਨਹੀਂ ਦਿੱਤਾ ਤੇ ਕਹਿੰਦੇ ਸੀਗੇ ਵੀ ਇਹਨਾਂ ਨੇ ਇਹ ਜਾਣ ਕੇ ਕਰਦੇ ਆ ਇਹਨਾਂ ਨੇ ਜਾਣਾ ਵੀ ਉੱਥੇ ਅਸੀਂ ਹਸਪਤਾਲ ਜਾਣਾ ਸੀਗਾ ਤੇ ਇਹਨਾਂ ਨੇ ਸਾਨੂੰ ਲੰਘਣ ਨਹੀਂ ਦਿੱਤਾ ਕਿਸਾਨਾਂ ਨੇ ਅਸੀਂ ਵੀ ਕਿਸਾਨਾਂ ਨਾਲ ਮੈਂ ਵੀ ਦਿੱਲੀ ਧਰਨੇ ਦੀ ਲਾ ਗਏ ਹਸਪਤਾਲ ਅੱਜ ਕੀ ਹੋ ਗਿਆ ਅੱਜ ਕਹਿੰਦੇ ਜਿਹੜੇ ਅਡਾਨੀਆਂ ਦਾ ਵਿਰੋਧ ਕੀਤਾ ਸੀ ਜਿਹੜੇ ਅਡਾਨੀਆਂ ਨੂੰ ਗਾਲਾਂ ਕੱਢਦੇ ਸੀ ਅੱਜ ਝੰਡਾ ਮੂਹਰੇ ਰੋਸ ਦਾ ਲੱਗਿਆ ਸੰਤਾਂ ਦਾ ਲੱਗਿਆ ਜੇ ਉੱਧਰ ਹੀ ਚੱਲੇ ਹੋ ਟਰੈਕਟਰ ਦਿੱਲੀ ਵਾਲੀ ਸਿੱਧਾ ਸੀਗਾ ਜਿਹੜਾ ਅੱਜ ਇੱਧਰ ਨੂੰ ਹੋ ਰਿਹਾ ਇਹ ਸਾਡੇ ਪਿੰਡ ਦੇ ਜਿੰਨੇ ਵੀ ਉਹ ਕਿਸਾਨੀ ਦੇ ਮੁੱਢ ਸੀਗੇ ਉਹ ਵੀ ਇੱਥੇ ਤੱਕ ਆਏ ਆ ਤੇ ਫਿਰ ਨਿੱਕੇ ਕਿਸਾਨ ਆ ਠੀਕ ਆ ਛੋਟੇ ਘਰਾਂ ਤੋਂ ਆ ਸਾਨੂੰ ਮੰਨਦਾ ਜੀ ਇੱਥੇ